ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਇਆ ਪੁਲਿਸ ਥਾਣਾ ਘੁਮਾਨ ਦੇ ASI ਬਲਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਕਿਸੇ ਕੰਮ ਲਈ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀ ਜਦੋਂ ਕਿ ਹਰਗੋਬਿੰਦਪੁਰ ਸਾਈਡ ਤੋਂ ਆਈ I-20 ਕਾਰ ਦੀ ਤੇਜ਼ ਰਫ਼ਤਾਰ ਦੇ ਨਾਲ ਪਿਛਲੇ ਪਾਸੇ ਤੋਂ ਜ਼ਬਰਦਸਤ ਟੱਕਰ ਮਾਰ ਕਰ ਮੋਟਰਸਾਈਕਲ ਸਵਾਰ ਨੌਜਵਾਨ ਹਰਦੇਵ ਕੁਮਾਰ ਵਾਸੀ ਪੰਜਕਾਰੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਨੌਜਵਾਨ ਸੰਤ ਰਸੀਲਾ ਰਾਮ ਸਟੋਰੇਜ ਏਜੰਸੀ ਸ਼੍ਰੀ ਹਰਗੋਬਿੰਦਪੁਰ ਵਿੱਚ ਮਕੈਨਿਕ ਸੀਗਾ। ਪੁਲਿਸ ਵੱਲੋਂ ਘਟਨਾ ਸਥਾਨ ਵਾਲੇ ਸਥਾਨ ਤੇ ਪਹੁੰਚ ਕੇ ਹਾਦਸਾ ਗ੍ਰਸਤ ਵਾਹਨਾਂ ਨੂੰ ਜ਼ਬਤ ਕਰਕੇ ਅਤੇ ਮ੍ਰਿਤਕ ਨੌਜਵਾਨ ਦੀ ਲਾਸ਼ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਟਾਲਾ ਵਿਖੇ ਭੇਜ ਦਿੱਤਾ ਗਿਆ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਸਰ, ਜਿਹੜਾ ਅੱਜ ਇੱਕ ਐਕਸੀਡੈਂਟ ਹੋਇਆ ਘੁਮਾਣ 'ਚ, ਜਿਹਦੇ ਵਿੱਚ ਕਾਰ ਅਤੇ ਮੋਟਰਸਾਈਕਲ ਦੀ ਟੱਕਰ ਹੋਈ ਆ, ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ? ਇੱਕ ਕਾਰ ਆ ਰਹੀ ਸੀ ਇੱਧਰੋਂ ਦੀ ਸਾਈਡ ਤੋਂ ਸ਼੍ਰੀਹਰਿਕੋਟ ਤੋਂ I-20, ਉਹ ਮੋਟਰਸਾਈਕਲ ਨਾਲ ਇੱਥੇ ਮੋੜਦੇ ਮੰਡ ਪੰਪ ਲਾਗੇ ਵੱਜਣ ਕਰਕੇ ਤੇਜ਼ ਆ ਰਹੀ ਵੱਜੀ ਆ, ਉਹਨਾਂ ਨੌਜਵਾਨ ਦੀ ਮੌਤ ਹੋ ਗਈ ਹੈ। ਉਹਦੀ ਬਾਂਦੀ ਕਾਰਵਾਈ ਕਰ ਰਹੇ ਹਾਂ, ਰੈਡ ਹਾਊਸ ਅਸੀਂ ਭੇਜਤੀ ਹੈ ਲਾਸ਼ ਹੀ। ਇਹ ਜਿਹੜਾ ਨੌਜਵਾਨ ਹੈ, ਇਹਦਾ ਨਾਂ ਕੀ ਹੈ? ਇਹਦਾ ਨਾਂ ਹੈ ਹਰਦੇਵ ਕੁਮਾਰ। ਅਤੇ ਇਹ ਕੰਮ ਕੀ ਕਰਦਾ ਹੈ? ਇਹ ਸਰ ਇੱਥੇ ਲੱਗਾ ਸੀ ਜੋ ਡੈਡ ਬਾਡੀ ਅਸੀਂ ਸਿਵਲ ਹਸਪਤਾਲ ਬਟਾਲਾ ਭੇਜਤੀ ਹੈ, ਅਗਲੇ ਦੀ ਕਾਰਵਾਈ ਚੱਲ ਰਹੀ ਹੈ।